पंजाब बड़े ही महीनों बाद आए हैं ते कलाकारां दे दर्शन किए हैं इत्थे दी प्रेस दे पुराने सज्जना दे भी नवें सज्जना दे भी अपने दोस्तों नूं मिले हैं देसी खाना खाधा वैसे तो कोई एड्डी गल नहीं मैं कहड़ा उत्थे एड्डी दूर चले गया पर एक हीरवा जिहा रहिंदा ते अज खुशी बड़ी है कि इन्ने महीनों बाद अपने ਪੰਜਾਬ ਦੇ ਵਿੱਚ ਤੁਸੀਂ ਹੁਣ ਜਿਵੇਂ ਜ਼ਿਆਦਾਤਰ ਬਾਹਰ ਰਹਿੰਦੇ ਹੋ ਪੰਜਾਬ ਤੋਂ ਪੰਜਾਬ ਦੀ ਕਿਹੜੀ ਇਹੋ ਜਿਹੀ ਚੀਜ਼ ਹੈ ਜੋ ਉੱਥੇ ਰਹਿ ਕੇ ਤੁਸੀਂ ਸਭ ਤੋਂ ਜ਼ਿਆਦਾ ਯਾਦ ਕਰਦੇ ਹੋ ਪੰਜਾਬ ਬਾਰੇ? ਮੇਰਾ ਪੰਜਾਬ ਜਿਹਦੇ ਹੱਡਾਂ 'ਚ ਰਚ ਜਾਏ ਆਪਣੇ ਲੋਕਾਂ ਦਾ ਪਿਆਰ ਸਾਡਾ ਖਾਣਾ ਸਾਡੀ ਇਹ ਹਵਾ ਇਹਨਾਂ ਚੀਜ਼ਾਂ ਨੂੰ ਮਿਸ ਕਰਦਾ ਮੈਂ ਖੁੱਲ੍ਹੇ ਸੁਭਾਅ ਨੂੰ ਖੁੱਲ੍ਹੀ ਬੋਲੀ ਨੂੰ ਨਾਲ ਅਰਦਾਸ ਵੀ ਕਰਦਾ ਰਹਿੰਦਾ ਇਹ ਸੱਚਾ ਪਾਤਸ਼ਾਹ ਸ਼ਾਂਤ ਰਹੇ ਮੂਵੀਜ਼ ਵੀ ਹੈ ਨਾ ਉਹ ਸਾਡੀ ਜ਼ਿੰਦਗੀ ਦੀ ਤਸਵੀਰ ਹੁੰਦੀਆਂ ਹੈ ਜਿਸ ਤਰ੍ਹਾਂ ਦਾ ਜਨ ਜੀਵਨ ਹੁੰਦਾ ਉਸ ਤਰ੍ਹਾਂ ਦੇ ਗਾਣੇ ਹੋ ਜਾਂਦੇ ਆ ਹੁਣ ਜੀਵਨ ਵੀ ਤਾਂ ਬਦਲ ਗਿਆ ਨਾ ਮਿਊਜ਼ਿਕ ਇਜ਼ ਫੂਡ ਫਾਰ ਸੋਲ ਮਿਊਜ਼ਿਕ ਇਜ਼ ਨੀਅਰੈਸਟ ਟੂ ਗੋਡ ਮਿਊਜ਼ ਸੰਗੀਤ ਰੂਹ ਦੀ ਗਜ਼ਾ ਹੈ ਮਾਲਕ ਦੇ ਅਗਰ ਰਸਤੇ ਜਾਣਾ ਤਾਂ ਸਭ ਤੋਂ ਈਜ਼ੀਐਸਟ ਵੇ ਇਹ ਆ ਆਸਾਨ ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ ਮੈਂ ਆਕਾਂਕਸ਼ਾ ਸੋਢੀ ਅਤੇ ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋਏ ਹਾਂ ਪੰਮੀ ਬਾਈ ਜੀ ਦਾ ਗਾਣਾ ਪੰਮੀ ਬਾਈ ਜੀ ਦੀ ਨਵੀਂ ਐਲਬਮ ਰਿਲੀਜ਼ ਹੋਈ ਹੈ ਉਹਨਾਂ ਦੇ ਖਾਸ ਦੋਸਤ ਖਾਸ ਮਿੱਤਰ ਸਾਡੇ ਪੰਜਾਬ ਦੇ ਇੱਕ ਬਹੁਤ ਹੀ ਉਮਦਾ ਕਲਾਕਾਰ ਲਿਵਿੰਗ ਲੈਜੈਂਡ ਹੰਸਰਾਜ ਹੰਸ ਜੀ ਸਾਡੇ ਨਾਲ ਜੁੜ ਗਏ ਨੇ ਸਤਿ ਸ਼੍ਰੀ ਅਕਾਲ ਸਰ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਬਹੁਤ ਚੰਗੇ ਹੈ ਜੀ ਕਿਉਂਕਿ ਅੱਜ ਪੰਜਾਬ ਬੜੇ ਹੀ ਮਹੀਨਿਆਂ ਬਾਅਦ ਆਏ ਹਾਂ ਅਤੇ ਕਲਾਕਾਰਾਂ ਦੇ ਦਰਸ਼ਨ ਕੀਤੇ ਆ ਇੱਥੇ ਦੀ ਪ੍ਰੈਸ ਦੇ ਪੁਰਾਣੇ ਸੱਜਣਾਂ ਦੇ ਵੀ ਨਵੇਂ ਸੱਜਣਾਂ ਦੇ ਵੀ ਆਪਣੇ ਦੋਸਤਾਂ ਨੂੰ ਮਿਲੇ ਹਾਂ ਦੇਸੀ ਖਾਣਾ ਖਾਧਾ ਵੈਸੇ ਤਾਂ ਕੋਈ ਐਡੀ ਗੱਲ ਨਹੀਂ ਮੈਂ ਕਿਹੜਾ ਉੱਥੇ ਐਡੀ ਦੂਰ ਚਲੇ ਗਿਆ ਪਰ ਇੱਕ ਹੀਰਵਾ ਜਿਹਾ ਰਹਿੰਦਾ ਅਤੇ ਅੱਜ ਖੁਸ਼ੀ ਬੜੀ ਆ ਕਿ ਇੰਨੇ ਮਹੀਨਿਆਂ ਬਾਅਦ ਆਪਣੇ ਲੋਕਾਂ ਨੂੰ ਮਿਲੇ ਤੁਸੀਂ ਦੱਸ ਰਹੇ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਤੁਸੀਂ ਰਸਤੇ ਦੇ ਵਿੱਚ ਨਾ ਪੰਮੀ ਬਾਈ ਜੀ ਦਾ ਗਾਣਾ ਸੁਣਦੇ ਆ ਰਹੇ ਸੀ ਸੋ ਅੱਜ ਹੁਣ ਕਿਉਂਕਿ ਤੁਸੀਂ ਕਹਿ ਰਹੇ ਹੋ ਬਾਰ ਬਾਰ ਕਿ ਅੱਜ ਗਾਣਿਆਂ ਵਾਲਾ ਮਾਹੌਲ ਹੈ ਅੱਜ ਕਲਾਕਾਰੀ ਦਾ ਮਾਹੌਲ ਹੈ ਕਲਾ ਦਾ ਮਾਹੌਲ ਹੈ ਸੋ ਦੋ ਲਾਈਨਸ ਕੋਈ ਵੀ ਤੁਹਾਡੇ ਮੂੰਹੋਂ ਅਸੀਂ ਜ਼ਰੂਰ ਸੁਣਨਾ ਚਾਹਾਂਗੇ ਪਲੀਜ਼ ਮੈਨੂੰ ਦੇਰ ਹੋ ਗਈ ਆ ਗਾਇਆ ਬੀਬਾ ਜੀ ਗਾਉਣ 'ਚ ਕੋਈ ਹਰਜ ਨਹੀਂ ਹੁਣ ਦੇਰ ਹੋ ਗਈ ਆ ਅਭਿਆਸ ਨਹੀਂ ਰਿਹਾ ਅਤੇ ਬਸ ਮੇਰੇ ਖਿਆਲ 'ਚ ਹੈ ਕੰਪੋਜੀਸ਼ਨ ਜੋ ਉਹਨਾਂ ਨੇ ਗਾਈ ਹੈ ਟਾਈਟਲ ਬੜਾ ਸੋਹਣਾ ਹੈ ਸਦਕੇ ਮੈਂ ਤੇਰੇ ਉਦੋਂ ਮੈਂ ਹੁਣ ਜਦੋਂ ਅਗਲੀ ਵਾਰੀ ਆਇਆ ਗਾਊਂਗਾ ਇੱਦਾਂ ਨਹੀਂ ਦੋ ਲਾਈਨਸ ਤਾਂ ਕੁਝ ਬੰਦੀਆਂ ਕੋਈ ਵੀ ਕੋਈ ਵੀ ਨਹੀਂ ਮੈਨੂੰ ਮੈਂ ਕੋਈ ਨਖਰਾ ਥੋੜ੍ਹੀ ਆ ਮੈਂ ਇੱਕਦਮ ਲੱਗ ਪੈਣਾ ਸੀ ਗਾਉਣ ਦੇਰ ਹੋਈ ਨਾ ਗਾਇਆ ਅੱਛਾ ਪੰਜਾਬ ਦੇ ਵਿੱਚ ਤੁਸੀਂ ਹੁਣ ਜਿਵੇਂ ਜ਼ਿਆਦਾਤਰ ਬਾਹਰ ਰਹਿੰਦੇ ਹੋ ਪੰਜਾਬ ਤੋਂ ਪੰਜਾਬ ਦੀ ਕਿਹੜੀ ਇਹੋ ਜਿਹੀ ਚੀਜ਼ ਹੈ ਜੋ ਉੱਥੇ ਰਹਿ ਕੇ ਤੁਸੀਂ ਸਭ ਤੋਂ ਜ਼ਿਆਦਾ ਯਾਦ ਕਰਦੇ ਹੋ ਪੰਜਾਬ ਬਾਰੇ ਮੇਰਾ ਪੰਜਾਬ ਜਿਹਦੇ ਹੱਡਾਂ 'ਚ ਰਚ ਜਾਏ ਆਪਣੇ ਲੋਕਾਂ ਦਾ ਪਿਆਰ ਸਾਡਾ ਖਾਣਾ ਸਾਡੀ ਇਹ ਹਵਾ ਜਿਹੜੀ ਕਿ ਆਹਿਸਤਾ ਆਹਿਸਤਾ ਉਸ ਤਰ੍ਹਾਂ ਦੀ ਨਹੀਂ ਰਹੀ ਜਿਸ ਤਰ੍ਹਾਂ ਬਚਪਨ 'ਚ ਅਸੀਂ ਵੇਖਦੇ ਸਾਂ ਫਿਰ ਵੀ ਕਾਫੀ ਫਰਕ ਹੈ ਅਤੇ ਇਹਨਾਂ ਚੀਜ਼ਾਂ ਨੂੰ ਮਿਸ ਕਰਦਾ ਮੈਂ ਖੁੱਲ੍ਹੇ ਸੁਭਾਅ ਨੂੰ ਖੁੱਲ੍ਹੀ ਬੋਲੀ ਨੂੰ ਨਾਲ ਅਰਦਾਸ ਵੀ ਕਰਦਾ ਰਹਿੰਦਾ ਇਹ ਸੱਚਾ ਪਾਤਸ਼ਾਹ ਸ਼ਾਂਤ ਰਹੇ ਪੰਜਾਬ ਆਪਸ ਵਿੱਚ ਮੁਹੱਬਤ ਨਾਲ ਰਹਿਣ ਲੋਕ ਅੱਛਾ ਇੱਕ ਆਖਰੀ ਸਵਾਲ ਤੁਹਾਡੇ ਤੋਂ ਇਹ ਹੋਏਗਾ ਕਿ ਜਿਵੇਂ ਸੁੱਖੀ ਬਰਾੜ ਮੈਮ ਵੀ ਕਹਿ ਰਹੇ ਸੀਗੇ ਕਿ ਹੁਣ ਨਾ ਅਭਿਆਸ ਨਹੀਂ ਕਰਦੇ ਲੋਕ ਔਰ ਗਾਣਿਆਂ ਦੀ ਜਿਹੜੀ ਹੁਣ ਜਿਹੜੀ ਉਮਰ ਹੈ ਬਹੁਤ ਘੱਟ ਗਈ ਹੈ ਦਸ ਹਰ ਤੋਂ ਵੱਧ ਵੱਧ ਘੰਟੇ ਪੂਰੇ ਇੱਕ ਦਿਨ ਦੇ ਵਿੱਚ 10 ਮਿਲੀਅਨ ਵਿਊ ਆ ਜਾਂਦੇ ਲੇਕਿਨ ਗਾਣਾ ਜਿਹੜਾ ਲੋਕਾਂ ਦੇ ਮੂੰਹਾਂ 'ਤੇ ਚੜਿਆ ਵੀ ਨਹੀਂ ਹੁੰਦਾ ਔਰ ਅਗਰ ਆਪਾਂ ਤੁਹਾਡੇ ਜ਼ਮਾਨਿਆਂ ਦੀ ਜਾਂ ਉਦੋਂ ਦੀ ਗੱਲ ਕਰੀਏ ਜਦੋਂ ਪੰਮੀ ਬਾਈ ਜੀ ਹੋ ਰਹੇ ਆ ਤੁਸੀਂ ਸਾਰੇ ਗਾਉਂਦੇ ਸੀ ਜਾਂ ਰੈਗੂਲਰ ਚਰਚਾ ਦੇ ਵਿੱਚ ਸੀਗੇ ਉਦੋਂ ਤੁਹਾਡੇ ਨਾਮ ਦੇ ਅਖਾੜਿਆਂ ਲਈ ਲੋਕ ਕਿੰਨੀ ਕਿੰਨੀ ਮਿਹਨਤ ਨਾਲ ਟਿਕਟਾਂ ਬੁੱਕ ਕਰਵਾਉਂਦੇ ਸੀ ਪੈਸੇ ਇਕੱਠੇ ਕਰਦੇ ਸੀ ਸੋ ਕੱਟੜਤਾ ਫੈਨ ਫੋਲੋਇੰਗ ਉਹ ਕਰੇਜ਼ ਜਿਹੜਾ ਘਟਦਾ ਜਾ ਰਿਹਾ ਆਰਟਿਸਟਾਂ ਵਾਸਤੇ ਹੁਣ ਹਾਂਜੀ ਐਕਚੁਲੀ ਜਿਹੜੇ ਗੀਤ ਗਾਣੇ ਜਾਂ ਕਵਿਤਾਵਾਂ ਈਵਨ ਜਾਂ ਫਿਲਮਾਂ ਮੂਵੀਜ਼ ਵੀ ਹੈ ਨਾ ਉਹ ਸਾਡੀ ਜ਼ਿੰਦਗੀ ਦੀ ਤਸਵੀਰ ਹੁੰਦੀਆਂ ਹੈ ਜਿਸ ਤਰ੍ਹਾਂ ਦਾ ਜਨ ਜੀਵਨ ਹੁੰਦਾ ਉਸ ਤਰ੍ਹਾਂ ਦੇ ਗਾਣੇ ਹੋ ਜਾਂਦੇ ਆ ਹੁਣ ਜੀਵਨ ਵੀ ਤਾਂ ਬਦਲ ਗਿਆ ਨਾ ਬਹੁਤ ਫਾਸਟ ਹੋ ਗਿਆ ਪਹਿਰਾਵਾ ਬਦਲ ਗਿਆ ਕਹਿੰਦੇ ਜੈਸਾ ਅੰਨ ਵੈਸਾ ਮਨ ਅਤੇ ਹੁਣ ਜ਼ਿੰਦਗੀ ਫਾਸਟ ਆ ਫਾਸਟ ਫੂਡ ਆ ਫਾਸਟ ਕਾਰਾਂ ਨੇ ਕਾਲੀ ਜਿਹੀ 'ਚ ਪਏ ਹੋਏ ਆ ਲੋਕ ਇਹ ਚੀਜ਼ਾਂ ਸੀ ਸਹਿਜਤਾ ਨਾਲ ਜੁੜੀਆਂ ਹੋਈਆਂ ਇਹਨੂੰ ਰੂਹ ਦੀ ਗਜ਼ਾ ਕਹਿੰਦੀ ਸੀ ਦੋ ਕੰਮ ਜਾਂ ਤਿੰਨ ਕੰਮ ਇਹਦੇ ਤੋਂ ਲੈ ਜਾ ਸਕਦੇ ਆ
म्यूजिक इज़ फूड फॉर सोल, म्यूजिक इज़ नियरेस्ट टू गॉड, म्यूजिक संगीत रूह की गजा है। मालिक दे अगर रस्ते जाना तो सब तो ईजीएसट वे ये आसान। दूसरा सिगा रूह इस हर पल विश्वास तोड़ दी दुनिया, हर पल बदल दी दुनिया तो राहत, एक खास तरह का सुकून शांति जो बंदे जरूरत सी तो वो संगीत काम आता सी। सब तो हल्की गल सी मनोरंजन। दूसरा ओकेजन जिदा विआह हो गई, कड़माई हो गई, ओकेजनली हुंदा सी। हुण थोड़ा जा काम बदल गया, पर मेरा ख्याल है वो भी दौर फिर आ जाएगा। इदा बदलता रहिंदा, कभी बैल बॉटम चल पैंदियां, कभी फिर तंग जीना तुर पैंदियां। इस रब करे इस तरह फिर पंजाब बहाल होवे, पंजाबीयत बहाल होवे, पंजाबी गाने उस तरह के सुनने मिलन। थैंक यू सो मच सर। यू वेलकम।